बिस्मिल्लाहिर्रहमानिर्रहीम। सारे किसान वीरां नूं अपने पाकिस्तान सुपर विलेज चैनल ते वेलकम करने आ। तुहाडा मेज़बान नादर अहमद तुहाडी खिदमत च अज एक फिर नवी मालूमाती वीडियो लैके तुहाडी खिदमत च हाज़र है ताकि तुसीं दोस्त ये वीडियो वेख के ते इहदे तो रहनुमाई हासिल कर सको। ए बिल्कुल अज एक भाई दे यंग डेरे ते पहुंचे हैं कि जिन्हां ने चंद ही सालां च अपना बिजनेस स्टैंड कीता। आओ उन्हां नूं पुछने आ कि किवें किन्ना ये लम्मा सफ़र रहा, किहड़ियां मुश्किलात उन्हां दे राह च आउंदियां रहियां, किहड़े किहड़े यानी कि उन्होंने जिहड़ा ना औखे पैंडे वेखे। सब दोस्तों नूं उहदे बारे च आगाह करने आ। अस्सलाम वालेकुम भाई जान। वालेकुम सलाम जी। की नाम है मेरे भाई दा? नाम अरसलान डोगर। अरसलान डोगर। डोगर साहब कित्थों तलक है भाई दा? जनाब की आख्या जी? मैं है तुहाडा तलक किहड़ी जगह तो है? जनाब पीरो चक तो। पीरो चक तो। लो जी ये पीरो चक दे भाई ने, ठीक है, तहसील दसका जिला सियालकोट इस इलाके नूं लगदा है। अच्छा डोगर साहब, ये काम किदों शुरू होया, किवें लगा कि तुहानूं इहो ही काम करना चाहिए? जनाब साढ़े दादियों परदादियों ला के काम करने। ठीक हो गया। अच्छा ਤੁਹਾਨੂੰ ਇਹਦੇ 'ਚ ਕੋਈ ਮਿਹਨਤ ਕਰਨੀ ਪਈ ਕਿ ਜਦੋਂ ਤੁਸੀਂ ਸਟਾਰਟ ਕੀਤਾ ਜਾਂ ਵੱਖਰੇ ਹੋਏ ਜਾਂ ਇਕੱਠੇ ਹੋਏ, ਕਿੰਨੇ ਤੁਹਾਨੂੰ ਡੰਗਰ ਮਿਲੇ ਤੇ ਉਸ ਤੋਂ ਬਾਅਦ ਤੁਸੀਂ ਕੰਮ ਆਪੀ ਸਟੈਂਡ ਕੀਤਾ? ਜਨਾਬ ਵੱਖਰੇ ਹੋ ਕੇ ਡੰਗਰ ਮੇਰੇ ਹਨ 8। ਅੱਛਾ ਅੱਲਾ ਦਾ ਸ਼ੁਕਰ ਮਿਹਨਤ ਕੀਤੀ ਹੈ ਧਿਆਨ ਨਾਲ। ਹੁਣ ਡੰਗਰ ਸਾਡੇ ਕੋਲ 20-25 ਨੇ। ਠੀਕ ਹੋ ਗਿਆ। ਸ਼ੁਕਰ ਅੱਲਾ ਦਾ, ਬੜੀ ਮਿਹਨਤ ਕੀਤੀ। ਠੀਕ ਹੋ ਗਿਆ। ਅੱਛਾ ਭਾਈ ਉਹਨਾਂ ਦੀ ਉਮਰ ਕਿੰਨੀ ਹੈ? ਭਾਈ ਉਮਰ 27 ਸਾਲ। 27 ਸਾਲ। ਇਸ ਕੰਮ ਦਾ ਤਜਰਬਾ ਕਿੰਨਾ ਹੋ ਗਿਆ? ਕਿੰਨੀ ਦੇਰ ਹੋ ਗਈ ਇਸ ਕੰਮ 'ਚ ਪਿਆ? ਜਨਾਬ ਤਜਰਬਾ ਇਹਦਾ ਹੋ ਗਿਆ, ਸ਼ਹਿਰ ਜਾਂਦੇ ਆ ਦੁੱਧ ਕਰਦੇ ਹੋ ਗਿਆ ਸਾਨੂੰ 15 ਸਾਲ। 15 ਸਾਲ। ਆਪੀ ਠੀਕ ਹੈ। ਸਾਡੇ ਖੁਦ। ਠੀਕ ਹੈ। ਹੋਰ ਦਾਦੇ ਉੱਪਰ ਦਾਦੇ ਲੈ ਕੇ ਦੁੱਧ ਦੇ ਕਾਰੋਬਾਰ ਕੀਤਾ। ਠੀਕ ਹੈ। ਅੱਛਾ ਭਾਈ ਜਾਨ, ਤੁਹਾਡੇ ਕੋਲ ਪਹਿਲੇ ਨੰਬਰ ਤੇ ਮਾਲੂਮਾਤ ਦੇ ਹਵਾਲੇ ਨਾਲ ਆਪਣੇ ਕਿਸਾਨ ਵੀਰਾਂ ਨੂੰ ਦੱਸਣ ਲਈ ਇਹ ਪੁੱਛਾਂਗੇ ਕਿ ਮੌਸਮ ਬਹਾਰ 'ਚ ਕਿਹੜੇ ਪੱਠੇ ਬਿਹਤਰੀਨ ਨੇ? ਇਹ ਮੌਸਮ ਬਹਾਰ ਹੈ, ਇਸ ਟਾਈਮ ਕਿਹੜੇ ਪੱਠੇ ਸਭ ਤੋਂ ਚੰਗੇ ਨੇ? ਜਨਾਬ ਸਾਬਤ ਕਣਕ ਪਾਈ ਦੀ, ਅਸੀਂ ਸਾਬਤ ਕਣਕ ਪਾਉਂਦੇ ਜੇ, ਤੁਰਿਆ ਸ਼ਾਲਾ ਪਾਉਂਦੇ ਜੇ। ਠੀਕ ਹੈ। ਖੁੱਲਾ ਦੁੱਧ ਚੋਈਦਾ, ਖੁੱਲੇ ਪੱਠੇ ਪਾਈਦੇ। ਠੀਕ ਹੋ ਗਿਆ। ਹਾਂਜੀ। ਯਾਨੀ ਕਿ ਵੰਡਾ ਛੰਡਾ ਇਹਨਾਂ ਦਿਨਾਂ 'ਚ ਕੀ ਪਾਣਾ ਚਾਹੀਦਾ? ਵੰਡਾ ਜਨਾਬ ਇਹਨਾਂ ਦੇ ਨਾਲ ਜਿਹੜੀ ਛੁੱਟੀ ਕੀਤੀ ਹੋਈ ਬੈਸਟ ਵੰਡਾ ਹੈ ਦਲੀਆ ਤੇ ਕੌੜੀ ਖਾਲ। ਠੀਕ ਹੋ ਗਿਆ। ਹਾਂਜੀ। ਅੱਛਾ ਆਮ ਦਿਨਾਂ 'ਚ ਦਲੀਆ ਤੇ ਕੌੜੀ ਖਾਲ। ਅੱਛਾ ਜਿਹੜਾ ਚੌਖਰ ਕਰਾ ਤੇ ਵਡੇਵਿਆਂ ਦੀ ਖਾਲ ਤੇ ਫਲਾਣੀ ਤੇ ਸਾਰਿਆਂ ਦਾ ਭਲਵਾਨ ਵੰਡਾ ਦਲੀਆ ਤੇ ਕੌੜੀ ਖਾਲ। ਠੀਕ ਹੋ ਗਿਆ। ਅੱਛਾ ਸੈਲਜ ਦੇ ਬਾਰੇ 'ਚ ਕੀ ਕਹਿਣਾ ਚਾਹੋਗੇ? ਜਨਾਬ ਅਸੀਂ ਤੇ ਇੱਕ ਦੋ ਵਾਰੀ ਪਾਇਆ ਜੇ ਸੈਲਜ, ਸਾਨੂੰ ਤਾਂ ਉਹਦਾ ਕੋਈ ਸਵਾਦ ਨਹੀਂ ਆ। ਠੀਕ ਹੋ ਗਿਆ। ਮੱਝਾਂ ਨਗਦ ਲੈਂਦੇ ਹੋ, ਉਧਾਰ ਲੈਂਦੇ ਹੋ, ਘਰ ਦੀਆਂ ਪਾਲਦੇ ਹੋ? ਨਹੀਂ ਜਨਾਬ ਮੱਝਾਂ ਅਸੀਂ ਨਗਦ ਲੈਂਦੇ। ਠੀਕ ਹੋ ਗਿਆ। ਉਧਾਰ ਵਾਲਾ ਕੰਮ ਹੀ ਨਹੀਂ ਕਦੀ ਕੀਤਾ। ਠੀਕ। ਔਸਤ ਮੱਝ ਦੀ ਕੀਮਤ ਕੀ ਹੈ? ਜਨਾਬ 2 ਸਵਾ 2 2.5 ਦੇ ਏਡ ਮੈਂ ਲਈਦੀ, ਚੰਗੀ ਮੈਂ ਲਈਦੀ। ਠੀਕ ਹੈ। ਅੱਛਾ ਮੀਨੀ ਮੱਝ, ਬੂਰੀ ਮੱਝ, ਢੈਲੀ ਮੱਝ, ਗੰਜੀ ਮੱਝ, ਹਰ ਕਿਸਮ ਦੀ ਜਨਾਬ ਕੋਲ ਹੈ। ਲੁੰਡੀ ਮੱਝ, ਇਹਨਾਂ ਮੱਝਾਂ ਆਮ ਮੱਝਾਂ ਨਾਲੋਂ ਇਹ ਚੰਗੀਆਂ ਹੁੰਦੀਆਂ ਨੇ ਭਲਾ? ਬਿਲਕੁਲ ਜਨਾਬ, ਮੀਨੀ ਮੈਂ ਜਿੱਥੇ ਵੀ ਹੋਵੇ ਸੌਦਾ ਕਰ ਲਓ, ਮੀਨੀ ਮੈਂ ਕੋਟੀ ਨਹੀਂ ਹੁੰਦੀ। ਠੀਕ ਹੈ। ਉਹ ਚੰਗੀ ਹੋਈ ਚੰਗੀ ਹੋਏਗੀ ਆਮ ਮੱਝ ਨਾਲ। ਤੁਸੀਂ ਮੀਨੀ ਅੱਖਾਂ ਮੀਟ ਕੇ ਲਓ। ਠੀਕ ਹੋ ਗਿਆ। ਅੱਛਾ ਪੱਠਿਆਂ ਦਾ ਕੀ ਹਿਸਾਬ ਕਿਤਾਬ ਹੋਣਾ ਚਾਹੀਦਾ ਕਿ ਪੈਲੀ ਸਾਨੂੰ ਆਪਣੀ ਹੋਏ ਤੇ ਕੰਮ ਕਰੀਏ? ਪੈਲੀ ਜਨਾਬ ਆਪਣੀ ਹੋਏ ਤੇ ਇਸ ਕੰਮ 'ਚ ਫਾਇਦਾ, ਪੈਲੀ ਆਪਣੀ ਨਾ ਹੋਏ ਤੇ ਇਸ ਕੰਮ 'ਚ ਕੋਈ ਫਾਇਦਾ ਨਹੀਂ। ਠੀਕ ਹੋ ਗਿਆ। ਪੈਲੀ ਬਗਾਨੀ ਹੋਏ ਤੇ ਪੱਠੇ ਨਹੀਂ ਪੂਰੇ ਹੁੰਦੇ, ਕੰਮ ਹੀ ਨਹੀਂ ਚੱਲਦਾ ਜੀ। ਅੱਛਾ ਇਹ ਮਹੀਨੇ ਦੀ ਤੁਹਾਨੂੰ ਕੀ ਲੱਗਦਾ ਹੈ ਕਿ ਇਸ ਛੋਟੇ ਜਿਹੇ ਬਿਜ਼ਨਸ 'ਚੋਂ ਤੁਸੀਂ ਕਿੰਨੀ ਆਮਦਨ ਜਿਹੜੀ ਹੈ ਨਾ ਤੁਹਾਨੂੰ ਆਉਂਦੀ ਹੈ ਤੇ ਉਹਦੇ 'ਚੋਂ ਇੰਨੇ ਪੈਸੇ ਤੁਸੀਂ ਬਚਾਉਂਦੇ ਹੋ ਪਏ? ਅਸੀਂ ਜਨਾਬ ਦੁੱਧ ਖਰੀਦਾ ਸ਼ਹਿਰ 25-26,000 ਰੁਪਏ ਦਾ ਡੇਲੀ। ਠੀਕ ਹੈ ਮਾਸ਼ਾਅੱਲਾ। ਆਪਣਾ ਦੁੱਧ ਵੀ ਹੁੰਦਾ ਬਈ, ਲੋਕਾਂ ਦਾ ਦੁੱਧ ਚੋਇਆ ਜਿਹੜੇ ਉਹਨਾਂ ਦੇ ਹੁੰਦੇ ਨੇ ਉਹਨਾਂ ਨੂੰ ਆ ਕੇ ਪੈਸੇ ਦੇ ਸ਼ਰੀਦੇ ਨੇ ਮਾਸ਼ਾਅੱਲਾ। ਆਪਣੇ ਹੀ ਧਿਆਨ ਨਾਲ ਜੋੜੀ ਹੁੰਦੇ ਆ ਜੀ। ਠੀਕ ਹੈ। ਅੱਲਾ ਦਾ ਸ਼ੁਕਰ ਹੈ ਮਹੀਨੇ ਦੇ ਅਸੀਂ 2 ਲੱਖ ਰੁਪਏ ਕਮੇਟੀ ਸਕੂਨ ਨਾਲ ਵਿਹਲਿਆਂ ਰਹਿ ਕੇ ਦੇਣ ਦੇ ਨਾਲ 2 ਮੁਲਾਜ਼ਮ ਰੱਖੇ ਨੇ। ਠੀਕ ਹੈ। ਸ਼ੁਕਰ ਅੱਲਾ ਦਾ, ਕਿਸੇ ਬੰਦੇ ਦਾ ਕੋਈ ਲੈਣ ਦੇਣ ਨਹੀਂ ਸਾਡੇ। ਠੀਕ ਹੋ ਗਿਆ। ਯਾਨੀ ਕਿ ਤੁਸੀਂ ਘਰ ਬੈਠਿਆਂ ਮਹੀਨੇ ਦਾ 2 ਲੱਖ ਰੁਪਇਆ ਸਿਰਫ ਬਚਾਣ ਦੇ ਹੋ? ਸਕੂਨ ਨਾਲ ਜਨਾਬ, ਸਕੂਨ ਨਾਲ। ਮਾਸ਼ਾਅੱਲਾ ਮਾਸ਼ਾਅੱਲਾ। ਇਹਨਾਂ ਨੂੰ ਅੱਲਾ ਤੰਦਰੁਸਤੀ ਜ਼ਿੰਦਗੀ ਦੇਵੇ। ਇਹ ਪਰੀਆਂ ਦਾ ਤਾਜ ਹੈ, ਸਿੱਧੀਆਂ ਰਹਿਣ ਤੇ ਤਾਜ ਛੱਡਦੀਆਂ। ਠੀਕ ਹੋ ਗਿਆ। ਅੱਛਾ ਜਿਹੜੇ ਲੋਕੀ ਬਾਹਰ ਜਾਂਦੇ ਨੇ ਭਾਈ ਪੈਸੇ ਲਾ ਕੇ, ਜਿਹੜੇ ਬਾਹਰ ਜਾਂਦੇ ਨੇ ਉਹ ਬੇਵਕੂਫ ਬੰਦੇ ਨੇ। ਇੱਥੇ ਕਾਰੋਬਾਰ ਕਰਨ, ਧਿਆਨ ਨਾਲ ਮਿਹਨਤ ਕਰਨ, ਦਿਲ ਲਾ ਕੇ ਮਿਹਨਤ ਕਰਨ ਤੇ ਇੱਥੇ ਜਿੰਨਾ ਸਵਾਦ ਹੀ ਕਿਤੇ ਨਹੀਂ। ਠੀਕ ਹੋ ਗਿਆ। ਅੱਛਾ ਜਿਹੜੇ ਤੁਸੀਂ ਬੰਦੇ ਰੱਖੇ ਨੇ, ਹਾਂਜੀ, ਉਹ ਬੰਦਿਆਂ ਦੀ ਕੋਈ ਪੇਸ਼ਗੀ ਦੇਣੀ ਪੈਂਦੀ ਏ, ਕੋਈ ਇੰਜ ਲਿਆਉਣੇ ਪੈਂਦੇ ਨੇ, ਕੋਈ ਦਿਹਾੜੀ ਤੇ ਕੋਈ ਆਂਦੇ, ਉਹਨਾਂ ਦੇ ਬਾਰੇ ਕੀ ਦੱਸਣਾ ਚਾਹੋਗੇ ਬੰਦਿਆਂ ਦੇ ਹਵਾਲੇ ਨਾਲ? ਆਪ ਬੰਦਿਆਂ ਦਾ ਸਲੂਕ ਚੰਗਾ ਕਰੀਏ ਤੇ ਪੇਸ਼ਗੀ ਨਾ ਵੀ ਦਈਏ ਤੇ ਬੰਦੇ ਹਿਲਦੇ ਹੀ ਨਹੀਂ। ਠੀਕ ਹੋ ਗਿਆ। ਪੇਸ਼ਗੀ ਦੇ ਕੇ ਵੀ ਬੰਦਿਆਂ ਦਾ ਸਲੂਕ ਭੈੜਾ ਕਰੀਏ ਤੇ ਉਹ ਨਹੀਂ ਰਹਿੰਦੇ, ਨੱਸ ਜਾਂਦੇ ਨੇ। ਠੀਕ ਹੋ ਗਿਆ। ਅਸੀਂ 2 ਬੰਦੇ ਰੱਖੇ ਨੇ,
ਬੰਦੇ ਸਾਹਮਣੇ ਹੁੰਦੇ ਨੇ ਤੁਹਾਡੇ, ਉਹਨਾਂ ਨਾਲ ਮਾਲੂਮਾਤ ਕਰੋ ਕਿ ਇਹਨਾਂ ਨਾਲ ਕਿਵੇਂ ਦਾ ਸਲੂਕ ਕਰਨੇ। ਠੀਕ ਹੈ। ਦੁੱਧ ਬੰਦਿਆਂ ਨੂੰ ਲਈਦਾ ਖੁੱਲਾ ਜਿਨ੍ਹਾਂ ਦਾ ਦਿਲ ਕਰੇ ਪੀਣ। ਠੀਕ ਹੈ। ਸਾਨੂੰ ਬੰਦਿਆਂ ਦੀ ਕਦੀ ਟੈਨਸ਼ਨ ਨਹੀਂ ਆਉਂਦੀ, ਪੱਠੇ ਤੁੰਨ ਕੇ ਪਾਉਂਦੇ ਨੇ, ਦੁੱਧ ਤੁੰਨ ਕੇ ਚੋਈਦਾ। ਠੀਕ ਹੋ ਗਿਆ। ਅੱਛਾ ਬੰਦਿਆਂ ਦੀ ਅੱਜ ਕੱਲ ਔਸਤ ਤਨਖਾਹ ਕੀ ਚੱਲਦੀ ਹੈ ਭਾਈ? 15,000 ਜਨਾਬ ਇਹਨਾਂ ਨੂੰ ਤਨਖਾਹ ਦੇਈਦੀ ਜੇ। ਠੀਕ ਹੈ। ਮਣ ਦਾਣੇ ਦੇਈਦੇ ਜੇ। ਠੀਕ ਹੈ, 2 ਮਾਸ਼ਾਅੱਲਾ। ਕਿਲੋ ਦੁੱਧ ਦੇਈਦਾ। ਮਾਸ਼ਾਅੱਲਾ। ਅੱਛਾ ਜੇ ਕੋਈ ਹੋਰ ਬੰਦਾ ਤੁਹਾਡੇ ਕੋਲ ਕੰਮ ਤੇ ਆ ਕੇ ਰਹਿਣਾ ਚਾਹੇ ਤੇ ਜਨਾਬ ਅਸੀਂ ਐਲਾਨ ਕਰ ਸਕਦੇ ਹਾਂ ਆਪਣੀ ਵੀਡੀਓ 'ਚ ਕਿ ਬੰਦੇ ਆਈਆਂ? ਤੁਹਾਡੇ ਕੋਲ ਜਦੋਂ ਬੰਦਾ ਲਵੇ ਅਸੀਂ, ਸਾਨੂੰ ਹਰ ਵੇਲੇ ਬੰਦੇ ਦੀ ਲੋੜ ਹੁੰਦੀ। ਲੋ ਜੀ ਦੋਸਤੋ 15,000 ਰੁਪਇਆ ਤਨਖਾਹ, 1 ਮਣ ਕਣਕ, ਡੇਲੀ ਦਾ 2 ਕਿਲੋ ਦੁੱਧ। 2 ਕਿਲੋ। ਠੀਕ ਹੈ। ਰਿਹਾਇਸ਼ ਇਹਨਾਂ ਦੀ ਹੈ, ਬਿੱਲ ਇਹਨਾਂ ਦਾ, ਹਰ ਹਰ ਸ਼ੈ ਚੀਜ਼ ਨਾਲ ਇਹਨਾਂ ਸਾਡੀ ਦੀ ਹੈ। 15,000 ਰੁਪਇਆ ਦੁੱਧ ਤੇ ਕਣਕ ਇਜ਼ਾਫੀ ਮਿਲਣੀ ਹੈ। ਇਜ਼ਾਫੀ ਤੇ ਮਿਲਦੀ। ਅਸੀਂ ਤੁਹਾਨੂੰ ਦੋਸਤਾਂ ਨੂੰ ਇਹਨਾਂ ਦੇ ਮੁਲਾਜ਼ਮਾਂ ਕੋ ਵੀ ਤਾਰਫ ਕਰਵਾ ਦਿੰਦੇ ਆ ਕਿ ਇਹਨਾਂ ਦੇ ਮੁਲਾਜ਼ਮ ਕਿੰਨੇ ਖੁਸ਼ਹਾਲ ਨੇ। ਅੱਛਾ ਭਾਈ ਜਾਨ ਆਪਣੇ ਮੁਲਾਜ਼ਮ ਨਾਲ ਆਪ ਤਰਦੂ ਪਹਿਲਾਂ ਦੱਸ ਤੇਰੇ ਨਾਲ ਕੀ ਸਲੂਕ ਕਰਨੇ ਆ ਤੇ ਕੀ ਤੈਨੂੰ ਦੇਈ ਬਹੁਤ ਅੱਛਾ ਸਲੂਕ ਜੀ। ਅੱਛਾ ਭਾਈ ਜਾਨ ਕੀ ਨਾਂ ਹੈ ਤੁਹਾਡਾ? ਗੁਲਾਮ ਮਸੂਦ ਕਿਹੜੇ ਇਲਾਕੇ ਤੋਂ ਤਲਕ ਹੈ? ਸਾਈਵਾਲ। ਸਾਈਵਾਲ। ਭਾਈ ਜਾਨ ਕਿੰਨੀ ਤਨਖਾਹ ਲੈਂਦੇ ਹੋ? 15,000। 15,000। ਭਾਈ ਜਾਨ ਇੱਥੇ ਕੋਈ ਮਸਲਾ ਤੇ ਨਹੀਂ ਤੁਹਾਨੂੰ ਰਹਿਣ ਚ? ਕੋਈ ਮਸਲਾ ਨਹੀਂ, ਕੋਈ ਪਰੇਸ਼ਾਨੀ ਨਹੀਂ, ਕੋਈ ਟੈਨਸ਼ਨ ਨਹੀਂ। ਠੀਕ ਹੈ। ਸਹੀ। ਇਹਨਾਂ ਦੀ ਤਾਰੀਫ ਚ ਕੀ ਕਹਿਣਾ ਚਾਹੋਗੇ ਕਿ ਤੁਹਾਡੇ ਨਾਲ ਕੋਈ ਬੁਰਾ ਸਲੂਕ ਜਾਂ ਹਰ ਚੀਜ਼ ਇੱਥੇ ਤੁਹਾਨੂੰ ਮਿਲਦੀ ਹੈ? ਬਿਲਕੁਲ ਜੀ, ਕਿਸੇ ਚੀਜ਼ ਦੀ ਕੋਈ ਨਹੀਂ ਕਮੀ ਹੈ ਤੇ ਬਿਲਕੁਲ ਸਹੂਲਤ ਹੈ ਵੇ। ਠੀਕ ਹੈ। ਹਾਂਜੀ। ਅੱਛਾ ਤੁਹਾਡੇ ਇਲਾਕੇ ਨਾਲੋਂ ਸਾਈਵਾਲ ਨਾਲੋਂ ਇਹ ਇਲਾਕਾ ਚੰਗਾ ਹੈ ਜਾਂ ਉਹ ਹੀ ਚੰਗਾ ਹੈ? ਇਲਾਕੇ ਦੀ ਜੀ ਗੱਲ ਨਹੀਂ ਹੈ, ਇਲਾਕੇ 'ਚ ਮਤਲਬ ਕਿ ਇੱਥੇ ਮਜ਼ਦੂਰੀ ਜ਼ਿਆਦਾ ਹੈਗੀ। ਠੀਕ ਹੈ। ਸਿਆਲਕੋਟ। ਹਾਂਜੀ। ਠੀਕ ਹੋ ਗਿਆ। ਅੱਛਾ ਦੂਸਰੇ ਭਾਈ ਉਹਨਾਂ ਨਾਲ ਹੁਣ ਸਾਡਾ ਤਾਰਫ ਕਰਾ। ਬਹੁਤ ਸ਼ੁਕਰੀਆ ਭਾਈ ਤੁਹਾਡਾ, ਤੁਸੀਂ ਸਾਨੂੰ ਤਾਰਫ ਕਰਾਇਆ। ਲਓ ਜੀ ਇਹ ਭਾਈ ਹੋਰ ਜੀ ਆ ਗਏ ਨੇ। ਇਹਨਾਂ ਦਾ ਜਨਾਬ ਸਕਲੈਂਡ ਵਾਲੀ ਨਾਮ ਹੈ। ਠੀਕ ਹੈ। ਕੰਮ ਦਾ ਇਹਨਾਂ ਨੂੰ ਭਾਰ ਹੀ ਕੋਈ ਨਹੀਂ, 20-25 ਡੰਗਰਾਂ ਨੂੰ ਇਕੱਲੇ ਸੰਭਾਲੀ ਆਉਂਦੇ। ਅੱਛਾ ਜੀ। ਹਾਂਜੀ। ਹੋਰ ਵਾਰੀ ਵਾਰੀ ਬਣਾਉਂਦੇ ਰਹੋ ਵੀ ਇਹਨਾਂ ਨੂੰ ਮਾਲ ਪੂਰਾ ਲਿਆ ਕੇ ਦੇਈਦਾ। ਪੈਸੇ ਤਾਂ ਉਹ ਜਿੱਥੋਂ ਮਰਜੀ ਸੌਦਾ ਲੱਭ ਜਾਂਦਾ। ਠੀਕ ਹੋ ਗਿਆ। ਉਹ ਇਹਨਾਂ ਨੂੰ ਉਹ 1-2 ਸਿਗਰਟ ਪਿਆ ਸ਼ੁਰੂ ਤੇ ਫਿਰ ਭਾਈ ਨੂੰ ਸਾਰੀ ਦਿਹਾੜੀ ਮੰਨਦੇ ਰਹੋ। ਠੀਕ ਹੋ ਗਿਆ। ਕੋਈ ਭਾਰ ਹੀ ਨਹੀਂ। ਠੀਕ ਹੋ ਗਿਆ। ਪੁੱਛੋ ਇਹਨਾਂ ਨੂੰ ਕਿ ਇਹਨਾਂ ਨਾਲ ਸਲੂਕ ਕੀ ਕਰਨੇ। ਅੱਛਾ ਭਾਈ ਜਾਨ ਹਰ ਚੀਜ਼ ਮਿਲਦੀ ਹੈ ਭਾਈ? ਹਾਂਜੀ ਹਰ ਸ਼ੈ ਮਿਲਦੀ ਪਈ। ਕਿੰਨੀ ਫੈਮਿਲੀ ਹੈ ਤੁਹਾਡੀ ਇੱਥੇ ਜਿਨ੍ਹਾਂ ਨੂੰ ਇਹ ਪਾਲਦੇ ਨੇ ਪਏ? ਹੈ ਕੋ ਤਕਰੀਬਨ 10-12 ਜੀ ਹੈਗੇ। ਲੋ ਜੀ 10-12 ਜੀ ਨੇ ਇੱਕ ਬੰਦੇ ਦੇ ਕੰਮ ਕਰਨ ਦੇ ਸਿਰ ਤੇ ਇਹਨਾਂ ਨੂੰ ਇਹ ਪਾਲਦੇ ਨੇ ਪਏ। ਸਾਰੇ ਦੋਸਤ ਵੇਚ ਸਕਦੇ ਨੇ। 10-15,000 ਰੁਪਇਆ ਬੱਜੀ ਤਨਖਾਹ। ਉਸ ਤੋਂ ਬਾਅਦ ਅੱਛਾ ਭਾਈ ਜਾਨ ਇਹਨਾਂ ਦੀ ਪੇਸ਼ਗੀ ਵਗੈਰਾ ਤੁਸੀਂ ਕੀ ਭਰੀ ਹੈ? ਜਨਾਬ ਇਹਦੇ ਅੱਜ 2 ਲੱਖ ਰੁਪਈਆ। 2 ਲੱਖ ਰੁਪਇਆ। ਹਾਂਜੀ। ਠੀਕ ਹੈ। 2 2 ਆਖਿਆ ਜਿੰਨਾ ਦੇ ਤੂੰ ਕੰਮ ਕਰਨਾ 1000 ਵੀ ਨਹੀਂ ਕਟਾਣਾ, ਤੂੰ 15,000 ਨਾਲ ਆਪਣੇ ਬੱਚਿਆਂ ਦਾ ਸਰਕਟ ਚਲਾ। ਠੀਕ ਹੋ ਗਿਆ। ਲੋ ਜੀ ਵੇਖ ਲੋ ਇੰਨਾ ਭਲਾ ਕਰਨ ਵਾਲੇ ਵੀ ਲੋਕ ਨੇ ਕਿ ਇੱਕ ਬੰਦੇ ਦਾ 2 ਲੱਖ ਭਰ ਕੇ ਫਿਰ ਵੀ ਆਮ ਮਜ਼ਦੂਰ ਨਾਲੋਂ ਜੈਸਾ ਕਿ 14,000 ਰੁਪਇਆ ਇਮਰਾਨ ਖਾਨ ਨੇ ਐਵਰੇਜ ਗੱਡੀ ਹੈ ਕਿ ਇਹਦੇ ਤੋਂ ਘੱਟ ਤਨਖਾਹ ਨਹੀਂ ਤੁਸੀਂ ਕਿਸੇ ਨੂੰ ਦੇ ਸਕਦੇ ਤੇ ਇਹ 15,000 ਦੇਂਦੇ ਨੇ। ਉਸ ਤੋਂ ਇਲਾਵਾ 2 ਕਿਲੋ ਦੁੱਧ 200 ਰੁਪਏ ਦਾ ਡੇਲੀ, ਮਹੀਨੇ ਦਾ 6,000 ਰੁਪਇਆ, 2,000 ਦੀ ਕਣਕ ਮਣ ਬਣਦੀ ਹੈ। ਉਸ ਤੋਂ ਇਲਾਵਾ ਰਿਹਾਇਸ਼, ਕੋਈ ਬਿਜਲੀ ਦਾ ਬਿੱਲ, ਪਾਣੀ ਦਾ ਬਿੱਲ, ਗੈਸ ਦਾ ਬਿੱਲ ਕੁਝ ਨਹੀਂ ਇਹਨਾਂ ਇੱਥੇ ਦੇਣਾ। ਠੀਕ ਹੈ। ਤੇ ਇਹਨਾਂ ਦੀ ਅਰਾਹ ਤੋਂ ਤੁਹਾਨੂੰ ਦਾ ਇਜ਼ਹਾਰ ਕਰਵਾਇਆ ਕਿ ਭਾਈ ਹੋਰੀ ਚਲੋ ਮਾਲ ਵਗੈਰਾ ਵੀ ਥੋੜਾ ਬਹੁਤਾ ਪੀਂਦੇ ਪਾਉਂਦੇ ਨੇ, ਹਰ ਚੀਜ਼ ਉਹਨਾਂ ਨੂੰ ਇੱਥੇ ਪ੍ਰੋਵਾਈਡ ਹੁੰਦੀ ਹੈ ਤੇ ਉਹਨਾਂ ਨੂੰ ਪੁੱਛ ਸਕਦੇ ਹੋ ਕਿ ਭਾਈ ਜਾਨ ਹਰ ਚੀਜ਼ ਮਿਲਦੀ ਹੈ ਪਈ? ਹਾਂਜੀ ਮਿਲਦੀ ਪਈ। ਕੋਈ ਸ਼ੈ ਐਸੀ ਤੇ ਨਹੀਂ ਜਿੰਨਾ ਤੁਹਾਡੀ ਜ਼ਰੂਰਤ ਪੂਰੀ ਨਹੀਂ ਹੋਣ ਡਈ? ਨਹੀਂ ਨਹੀਂ ਯਾਰ। ਬਹੁਤ ਸ਼ੁਕਰੀਆ ਭਾਈ ਜਾਨ ਤੁਹਾਡਾ। ਅੱਛਾ ਹੁਣ ਇਹ ਭਾਈ ਹੋਰਾਂ ਕੋ ਅਸੀਂ ਪੁੱਛਣਾ ਚਾਹਾਂਗੇ ਕਿ ਤੁਸੀਂ ਸਾਨੂੰ ਆਪਣੇ ਡੇਰੇ ਦਾ ਥੋੜਾ ਜਿਹਾ ਨਾ ਮੁਜ਼ਾਹਰਾ ਕਰਾ ਦਿਓ ਕਿ ਮੱਝਾਂ ਵਗੈਰਾ ਜਿਹੜੀਆਂ ਨੇ, ਉਸ ਤੋਂ ਬਾਅਦ ਡੇਰਾ ਭਾਈ ਉਹਨਾਂ ਨੇ ਛੋਟਾ ਜਿਹਾ ਆਪਣਾ ਸਿਰਫ ਇਸੇ ਮਾਲ ਵਾਸਤੇ ਬਣਾਇਆ ਹੈ। ਲਓ ਜੀ ਸਾਰੇ ਭਾਈ ਵੇਖ ਸਕਦੇ ਨੇ ਡੇਰਾ ਡੋਗਰਾਂ ਦਾ, ਚੌਧਰੀ ਮਨੱਵਰ ਡੋਗਰ, ਵੱਲਾਹੂ ਖੈਰੁਲ ਰਾਜ਼ੀਕੀਨ। ਅੱਛਾ ਭਾਈ ਜਾਨ ਉੱਤੇ ਬਿਲਡਿੰਗ ਬਣਦੀ ਹੈ ਪਈ, ਇਹ ਕਿਸ ਵਾਸਤੇ? ਇਹ ਜਨਾਬ ਆਪਣੀ ਰਿਹਾਇਸ਼ ਬਣਾਉਣ ਦੇ ਜੀ। ਠੀਕ ਹੈ। ਅੱਛਾ ਇਹ ਸਾਰਾ ਡੇਰੇ ਤੋਂ ਹੀ ਤੁਸੀਂ ਆਪਣੇ ਲਈ? ਡੇਰੇ ਤੋਂ ਜਨਾਬ ਸਾਰਾ ਸਿਲਸਿਲਾ ਅੱਲਾ ਦਾ ਹੁਕਮ ਨਾਲ ਚਲਾਉਣ ਦੇ ਆ। ਠੀਕ ਹੋ ਗਿਆ। ਬਹੁਤ ਸ਼ੁਕਰੀਆ ਭਾਈ ਜਾਨ ਤੁਹਾਡੇ ਤਾਰਫ ਦਾ, ਆਪਣਾ ਟਾਈਮ ਦੇਣ ਦਾ। ਲਓ ਜੀ ਦੋਸਤੋ ਇੰਜ ਦੀ ਮਜ਼ੀਦ ਮਾਲੂਮਾਤੀ ਵੀਡੀਓ ਵੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਵੀਡੀਓ ਨੂੰ ਹੌਸਲਾ ਅਫਜ਼ਾਈ ਲਈ ਲਾਈਕ ਲਾਜ਼ਮੀ ਕਰ ਦਿਓ। ਸ਼ੁਕਰੀਆ।